ਇਹਨਾਂ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੀਆਂ ਮਹਿਲਾਵਾਂ ਜਿਨ੍ਹਾਂ ਦੇ ਵੱਲੋਂ ਇੱਕ ਦੂਜੇ ਦੇ ਨਾਲ ਖਿੱਚ ਤੋਂ ਕੀਤੀ ਗਈ, ਵਾਲਾਂ ਤੋਂ ਫੜ ਕੇ ਬੁਰੇ ਤਰੀਕੇ ਨਾਲ ਇੱਕ ਮਹਿਲਾ ਨੂੰ ਕੁੱਟਿਆ ਗਿਆ। ਜਿਸ ਦੀ ਖਿੱਚ ਤੋਂ ਕੀਤੀ ਗਈ ਉਹ ਗਰਭਵਤੀ ਹੈ, ਜਿਸ ਦੇ ਪਤੀ ਨੇ ਇਲਜ਼ਾਮ ਲਗਾਇਆ ਕਿ ਜਦੋਂ ਅਸੀਂ ਹੌਸਪੀਟਲ ਜਾਂਚ ਦੇ ਲਈ ਜਾਂਦੇ ਹਾਂ ਤਾਂ ਰਸਤੇ ਦੇ ਵਿੱਚ ਇਹਨਾਂ ਦੇ ਵੱਲੋਂ ਪਸ਼ੂ ਬੰਨੇ ਹੁੰਦੇ ਨੇ। ਦੂਜੀ ਧਿਰ ਦੇ ਇਹ ਇਲਜ਼ਾਮ ਨੇ ਕਿ ਇਸ ਘਰ ਦੇ ਵੱਲੋਂ ਨਾਲ ਲੱਗਦੇ ਖੇਤ ਦੇ ਵਿੱਚ, ਜੋ ਕਿ ਉਹਨਾਂ ਦਾ ਹੈ, ਉੱਥੇ ਕੂੜਾ ਕਰਕਟ ਸੁੱਟਿਆ ਜਾਂਦਾ ਹੈ ਜੋ ਰੋਜ਼ਾਨਾ ਹੀ ਉਹਨਾਂ ਦੇ ਪੈਰਾਂ ਦੇ ਵਿੱਚ ਲੱਗਦਾ। ਬਸ ਇਸ ਗੱਲ ਨੂੰ ਲੈ ਕੇ ਇਹ ਦੋ ਪਰਿਵਾਰਾਂ ਦੀਆਂ ਮਹਿਲਾ ਆਪਸ ਦੇ ਵਿੱਚ ਭਿੜੀਆਂ ਨੇ, ਇੱਕ ਦੂਜੀ ਨੂੰ ਵਾਲਾਂ ਤੋਂ ਫੜ ਕੇ ਘਸੀਟਿਆ ਗਿਆ। ਸੀਸੀਟੀਵੀ ਕੈਮਰੇ ਦੇ ਵਿੱਚ ਇਹ ਤਸਵੀਰਾਂ ਕੈਦ ਹੋਈਆਂ ਨੇ। ਅੰਮ੍ਰਿਤਸਰ ਦੇ ਜੈਂਤੀਪੁਰ ਦੇ ਨਜ਼ਦੀਕ ਪਿੰਡ ਤਲਵੰਡੀ ਫੁੰਮਣਾ ਦਾ ਇਹ ਪੂਰਾ ਮਾਮਲਾ ਹੈ। 3-4 ਲੋਕਾਂ ਦੇ ਵੱਲੋਂ ਇੱਕ ਮਹਿਲਾ ਦੀ ਬੁਰੇ ਤਰੀਕੇ ਨਾਲ ਕੁੱਟਮਾਰ ਕੀਤੀ ਗਈ, ਵਾਲਾਂ ਤੋਂ ਫੜ ਕੇ ਘਸੀਟਿਆ ਗਿਆ। ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ ਹੈ। ਫਿਲਹਾਲ ਹੌਸਪੀਟਲ ਦੇ ਵਿੱਚ ਇਸ ਮਹਿਲਾ ਨੂੰ ਦਾਖਲ ਕਰਵਾਇਆ ਗਿਆ, ਜਿੱਥੇ ਉਸਦਾ ਇਲਾਜ ਕੀਤਾ ਜਾ ਰਿਹਾ। ਉੱਥੇ ਹੀ ਇਸ ਮਹਿਲਾ ਦੇ ਪਤੀ ਬਲਵੰਤ ਸਿੰਘ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਾਡੇ ਗੁਆਂਢੀਆਂ ਦੇ ਵੱਲੋਂ ਮੇਰੀ ਪਤਨੀ ਨਾਲ ਬੁਰੇ ਤਰੀਕੇ ਨਾਲ ਕੁੱਟਮਾਰ ਕੀਤੀ ਗਈ। ਉਸਨੇ ਇਹ ਵੀ ਕਿਹਾ ਕਿ ਮੇਰੀ ਪਤਨੀ ਗਰਭਵਤੀ ਹੈ, ਜਿਸ ਦੇ ਚੱਲਦੇ ਉਸਨੂੰ ਮੈਂ ਜਦੋਂ ਹੌਸਪੀਟਲ ਦੇ ਵਿੱਚ ਲੈ ਕੇ ਜਾਣਾ ਹੁੰਦਾ ਤਾਂ ਰਸਤੇ ਦੇ ਵਿੱਚ ਗੁਆਂਢੀਆਂ ਦੇ ਵੱਲੋਂ ਪਸ਼ੂ ਬੰਨੇ ਹੁੰਦੇ ਨੇ, ਜਿਸ ਦੇ ਚੱਲਦੇ ਗੱਡੀ ਨੂੰ ਕੱਢਣਾ ਉੱਥੋਂ ਔਖਾ ਹੋ ਜਾਂਦਾ। ਜਦਕਿ ਦੂਜੀ ਧਿਰ ਨੇ ਇਲਜ਼ਾਮ ਲਾਏ ਕਿ ਘਰ ਦੀ ਰਹਿੰਦ ਖੂੰਹਦ ਉਹਨਾਂ ਦੇ ਖੇਤ ਵਿੱਚ ਇਸ ਪਰਿਵਾਰ ਦੇ ਵੱਲੋਂ ਸੁੱਟੀ ਜਾਂਦੀ ਹੈ। ਇਸ ਗੱਲ ਨੂੰ ਲੈ ਕੇ ਇਹ ਦੋ ਪਰਿਵਾਰਾਂ ਦੀਆਂ ਮਹਿਲਾ ਆਪਸ ਦੇ ਵਿੱਚ ਭਿੜੀਆਂ ਨੇ, ਵਾਲਾਂ ਤੋਂ ਫੜ ਕੇ ਇੱਕ ਦੂਜੇ ਦੀ ਕੁੱਟਮਾਰ ਕੀਤੀ ਗਈ। ਜਿਸ ਨੂੰ ਘਸੀਟਿਆ ਗਿਆ ਉਹ ਗਰਭਵਤੀ ਹੈ, ਜਿਨ੍ਹਾਂ ਦੇ ਵੱਲੋਂ ਆਪਣੇ ਗੁਆਂਢੀਆਂ 'ਤੇ ਇਲਜ਼ਾਮ ਲਗਾਏ ਗਏ ਨੇ ਕਿ ਇਹਨਾਂ ਨੇ ਰਸਤੇ ਦੇ ਵਿੱਚ ਪਸ਼ੂ ਬੰਨੇ ਨੇ, ਜਿਸ ਕਰਕੇ ਆਉਣਾ ਜਾਣਾ ਔਖਾ ਹੋਇਆ ਪਿਆ। ਤੇ ਵੀਰ ਜੀ, ਇਹੋ ਕਾਰਨ ਆ ਵੀ ਇਹ ਜਨਾਨੀ ਜਿਹੜੀ ਹੈ, ਇਹ ਕੱਚ ਕੁੱਚ ਸਾਡੇ ਜੋ ਵੀ ਟੁੱਟੀ ਪਲੇਟਾਂ ਆ ਜਾਂ ਘਰਾਂ 'ਚ ਲਾਈ ਦੀਆਂ, ਇਹ ਅਤੇ ਕੱਚ ਕੁੱਚ ਬਲਬ ਬਲੁਬ ਸਾਰੇ ਸਾਡੀ ਪੈਲੀ ਸੁੱਟਦੇ ਆ। ਅਤੇ ਅਸੀਂ ਕੱਲ੍ਹ ਕੱਦੂ ਕਰਨਾ ਜਦੋਂ ਗਏ ਹਾਂ ਅਤੇ ਪੈਰ 'ਚ ਵੱਜ ਗਿਆ, ਬਲਬ ਦੇ ਲਗੋ ਲਾਨ ਹੋ ਗਿਆ ਪੈਰ। ਅਤੇ ਅੱਜ ਵੀ ਪਾਣੀ ਵੇਖਣ ਗਏ, ਕੱਦੂ ਕਰਨ ਲੱਗਿਆ, ਅਤੇ ਇਹ ਗਾਲ ਮੰਦਾ ਕਰਨ ਰਹਿ ਪਈ ਆ ਵੀ ਜਿੱਦਾਂ ਮਰਜ਼ੀ ਜੋ ਮਰਜ਼ੀ ਪੈਰ ਪਾਟਣ ਭਾਵੇਂ ਹੱਥ ਪਾਟਣ, ਮੈਂ ਤਾਂ ਕੂੜਾ ਕੰਨ ਦੇ ਦਾ ਸੁੱਟਣਾ। ਅਤੇ ਮੈਂ ਚੁੱਪ ਘਰ ਆ ਗਿਆ, ਅਸੀਂ ਪਿੰਡ ਦੀ ਪੰਚਾਇਤ ਨੂੰ ਕੱਲ੍ਹ ਦੀ ਇਤਲਾਹ ਦਿੱਤੀ ਸੀ ਅਤੇ ਅੱਜ ਵੀ ਸਵੇਰੇ, ਅਤੇ ਨਾਲ ਦੇ ਘਰ ਦੇ ਪਰਿਵਾਰ ਗਿਆ ਆ ਵੀ ਚੱਲ ਅਸੀਂ ਜਾ ਕੇ ਕਿਹਾ ਉਹਨੇ ਤੁਸੀਂ ਨਾ ਚਾਹ, ਤਾਂ ਅਸੀਂ ਕਿਹਾ ਉਹਨੇ ਵੀ ਨਾ ਸੁੱਟ। ਅਤੇ ਘਰ ਦੇ ਗਏ ਆ ਅਤੇ ਘਰਦਿਆਂ ਨੂੰ ਗੰਦ ਮਾਲ ਬੋਲਣ ਡਿਆ ਵੀ ਆ, ਇਹਨਾਂ ਦੇ ਹੱਥੀ ਪੈ ਗਈ, ਇਹਨਾਂ ਦੇ ਵਾਲ ਫੜ ਲਏ, ਇਹਨਾਂ ਫੜ ਲਏ। ਅਤੇ ਜਦੋਂ ਇਹ ਘੁਲ ਪੀਆਂ ਆ ਅਤੇ ਕੁਛ ਉਹਦੇ ਚਾਚਾ ਸਹੁਰਾ ਅਤੇ ਚਾਚੀ ਸਾਸਾ ਉਹ ਵੀ ਛਡਾਉਣ ਡਈ ਇਹਦੇ ਤੋਂ, ਮੈਂ ਮੁੜ ਕੇ ਭੱਜਾ ਗਿਆ। ਮੈਂ ਜਾ ਕੇ ਛਡਾਇਆ ਨਹੀਂ ਛੱਡਦੀਆਂ ਨਾ, ਇੱਕ ਦੂਜੀ ਦੇ ਵਾਲ ਘੁੱਟ ਕੇ ਫੜੇ ਸੀ, ਦੋ ਮੈਂ ਆਪਣੀ ਘਰਦੀ ਦੇ ਦਵੱਥੜਾ ਮਾਰੀਆਂ ਅਤੇ ਦੋ ਦੇ ਮਾਰੀਆਂ ਵੀ ਤੁਸੀਂ ਛੱਡੋ ਕੁੜੀ। ਮੈਂ ਤਾਂ ਆਪਣੀ ਘਰਦੀ ਨੂੰ ਕਿਹਾ ਵੀ ਤੁਸੀਂ ਆਏ ਗੋਲਾਮਾ ਦਿਨ, ਜਦੋਂ ਅਸੀਂ ਪਿੰਡ ਦੀ ਪੰਚਾਇਤ ਨੂੰ ਕਿਹਾ ਅਤੇ ਪਿੰਡ ਦੀ ਪੰਚਾਇਤ ਪੁੱਛੇ ਉਹਨਾਂ ਦੇ ਬਿਆਨਾਂ ਦੇ। ਕੱਲ੍ਹ ਆਪਾਂ ਪਰਚਾ ਰਾਤ ਹੀ ਦਿੱਤਾ ਸੀਗਾ, ਮੁਕੱਦਮਾ ਨੰਬਰ 61 ਮੇਰੀ 15-7-24 ਅੰਡਰ ਸੈਕਸ਼ਨ ਹੈਗੀ 115-74-76-3 ਜਮਨ 5 BNS ਦੇ ਅਧੀਨ ਪਰਚਾ ਦਰਜ ਕਰਤਾ ਵਾ। ਇਹਦੇ ਵਿੱਚ ਜੋਗਿੰਦਰ ਸਿੰਘ ਅਤੇ ਉਹਦੀ ਵਾਈਫ ਬਲਜੀਤ ਕੌਰ ਦੀ ਜਿਹੜੀ ਹੈ ਉਹ ਅੱਜ ਅਰੈਸਟ ਪਾਤੀ ਹੈ, ਉਹਨਾਂ ਨੂੰ ਅਜੇ ਪੇਸ਼ ਅਦਾਲਤ ਕਰਵਾਇਆ ਗਿਆ ਵਾ। ਬਾਕੀ ਉਹਦਾ ਮੈਡੀਕਲ ਜਿਹੜੀ ਹੈਗੀ ਹੈ ਕਿਰਨਦੀਪ ਕੌਰ ਮੈਡੀਕਲ ਆਉਣ 'ਤੇ ਜੋ ਵੀ ਮੈਡੀਕਲ 'ਚ ਆਏਗਾ ਉਹਦੇ ਅਧੀਨ ਕਾਰਵਾਈ ਕੀਤੀ ਗਈ। ਇਹ ਸਰ ਜਿਹੜਾ ਝਗੜੇ ਦਾ ਕਾਰਨ ਕੀ ਹੈ, ਅੱਜ ਮੁੱਢਲੀ ਜਾਂਚ ਦੇ ਵਿੱਚ ਕੀ ਕਾਰਨ ਆਏ ਨੇ? ਝਗੜੇ ਦਾ ਕਾਰਨ ਇਹਨਾਂ ਦਾ ਇਹ ਹੈ ਕਿ ਇੱਕ ਧਿਰ ਜਿਹੜੀ ਹੈ ਮਨੀਕ ਧਿਰ ਕਹਿੰਦੀ ਹੈ ਕਿ ਇਹਨਾਂ ਨੇ ਰਸਤੇ ਵਿੱਚ ਜਿਹੜੇ ਆਪਣੇ ਪਸ਼ੂ ਬੰਨ੍ਹੇ ਆ, ਰਸਤਾ ਬਲੋਕ ਕੀਤਾ ਵਾ ਇਹਨਾਂ ਨੂੰ ਕਈ ਵਾਰੀ ਕਿਹਾ ਵਾ, ਪਰ ਇਹ ਆਪਣੇ ਉੱਥੋਂ ਪਸ਼ੂ ਨਹੀਂ ਖੋਲ੍ਹਦੇ। ਅਤੇ ਦੂਸਰੀ ਧਿਰ ਜਿਹੜੀ ਉਹ ਕਹਿੰਦੀ ਕਿ ਸਾਡੀ ਜਿਹੜੀ ਜ਼ਮੀਨ ਆ ਉਹਦੇ ਵਿੱਚ ਕੱਚ ਵਗੈਰਾ ਦੇ ਕੂੜਾ ਕਰਕਟ ਸੁੱਟ ਦਿੰਦੇ ਆ,
ਜਿਹਦੇ ਕਰਕੇ ਅਸੀਂ ਆਪਣੀ ਪਹਿਲੀ ਚੀਜ਼ਾਂ ਨੇ ਅਤੇ ਸਾਡੇ ਖੱਚ ਵੱਜਦਾ ਵਾ ਇਹਨਾਂ ਦੀ ਆਪਸ ਵਿੱਚ ਇਸੇ ਕਰਕੇ ਰੰਜਿਸ਼ ਚੱਲਦੀ ਸੀ ਕਾਫੀ ਸਮੇਂ ਤੋਂ, ਅਤੇ ਹੁਣ ਇਹਨਾਂ ਦੀ ਜਿਹੜੀ ਕੱਲ੍ਹ ਲੜਾਈ ਹੋ ਗਈ ਸੀ ਜਿਹਦੇ ਕਰਕੇ ਆਪਾਂ ਕਿਰਨ ਦੀ ਵਾਈਫ ਬਲਵੰਤ ਸਿੰਘ ਦੇ ਬਿਆਨ 'ਤੇ ਮੁਕੱਦਮਾ ਦਰਜ ਕਰਕੇ ਤਫਤੀਸ਼ ਹੋਣ 'ਚ ਲੈਣਾ। ਠੀਕ ਹੈ ਸਰ, ਥੈਂਕ ਯੂ।